जानवर होंगे जी सारा साल अस ले दे भी है बेची दे भी है उन्हें जो मुनाफा लेता इन्हें तीह रुपया कोई चाली पाँह लख कमा लीता इस साल आप गड्डिया भी लिया मैं प्लाट भी खरीदे खुद के भी आया जी माशाल्लाह जी बड़ी खुशी की गल है जी आखिर थोड़ा बिजनेस यही है बस इस तो अलावा कोई होर काम तो नहीं है नहीं होर कोई काम नहीं होर गड्डिया चल दी ने साड़ी यानी कि पिकअप है दूसरे शाह दौरा जी एल आई है उस तो बाद पी वी है इन्हें तो कमाया इन्हें तो कमाया बिस्मिल्लाहिर्रहमानिर्रहीम शुरू अल्लाह के नाम से जो बड़ा मेहरबान नहायत रहम करने वाला है। दोस्तों बुजुर्गों आप देख रहे हैं अपना YouTube चैनल एंड Facebook पेज बिजनेस टॉक्स ऑफिशियल। मैं हूं आपका मेज़बान AG अज़र खान। मेरी तरफ सभी भाइयों और बुजुर्गों को अस्सलाम वालेकुम व रहमतुल्लाहि व बरकातुहू। तो आज मैं स्पेशल बछड़ा फार्मिंग के हवाले से अपने भाइयों को मालूमात लेकर दूंगा। यहाँ पर माशाल्लाह बहुत ही हैवी बछड़े मौजूद हैं इस वक्त, तो आप देखेंगे भाई का शौक कितना है इन बछड़ों को पालने के लिए। वीडियो को मुकम्मल देखिएगा, इंशाल्लाह जरूर आपको फायदा मिलेगा। वीडियो को स्किप नहीं करना, ऐसी इंफॉर्मेशन आपको YouTube पर पहली नहीं मिलेगी। ये पहली दफा है जो इतने भारी बछड़ों का AG अज़र खान एंट्री कर रहा है। तो चलते हैं इस भाई के पास और उन्हीं की जुबानी सबको जानते हैं। तो आइए वीडियो को शुरू करते हैं। अस्सलाम वालेकुम। वालेकुम सलाम जी। सर कैसे हैं आप? अल्लाह का शुक्र है जी। मेरे भरा का नाम की है वसीम अकरम जी। वसीम अकरम साहब आप केड़ी जगह रास्ते मौजूद खड़े हैं? 187 नोएल। जिला केड़ा? जिला साहिबाल। जिला साहिबाल चिचा बदरी और जिला साहिबाल दरमियान दरमियान जी जी। भाईजान बछड़ा फार्मिंग का कदों का शौक तुम्हें पैदा हुआ सी? सानू तकरीबन 40-50 साल हो गए यही काम कर रहे। 40-50 साल तो तुम ये बछड़ा फार्मिंग कर रहे? यानी कि तुम्हारे बहुत जदाद यो काम कर रहे हैं जी। तुम्हें आए नु कितनी देर हो गई है? मैंने 12 साल हो गए। तुम्हें 12 साल हो गए ने इस टाइम अपने फार्म दे जी। यानी कि हर साल कितने बच्चे पाते हो? असि माशाल्लाह 50 जानवर पाए थे। 50 जानवर पाते थे लेकिन इस दफा थोड़े को थोड़े नहीं थे? असि लेने हैं खरीद शुरू कर दे पे। अच्छा खरीदारी शुरू कर रहे जी। ਤੁਸੀਂ ਜ਼ਿਆਦਾ ਜ਼ਿਆਦਾ ਹੈਵੀ ਤੋਂ ਹੈਵੀ ਬਛੜਾ ਕਿੰਨੇ ਮਾਣਾਂ ਨਾਲ ਲੈਂਦੇ ਜੇ? ਜੀ 40-50 ਜਾਨਵਰ ਮਾਣਾਂ ਨਾਲ ਲੈਂਦੇ। ਹੁਣ ਇਸ ਟਾਈਮ ਆਪਣੇ ਫਾਰਮ ਦੇ ਕਿੰਨੇ ਮਾਣਾਂ ਦਾ ਬੱਚਾ ਖੜਾ? ਮਤਲਬ ਲੈਦਾ ਲੈਦਾ ਨੇ ਜੀ ਕੁਛ 10 ਮਾਣ ਕੋ 20 ਮਾਣ ਕੋ 25 ਮਾਣ ਕੋ 30 ਮਾਣ ਕੋ 50 ਮਾਣ ਦੇ ਕਰੀਬ ਵੀ ਹੈਗਾ। ਹੁਣ 50 ਮਾਣ ਤੋਂ ਜ਼ਿਆਦਾ ਜੇ ਭਾਰੀ ਬੱਚਾ ਹੈ ਇੱਥੇ ਆਪਣੇ ਫਾਰਮ ਮੌਜੂਦ ਹੈ? ਨਹੀਂ 50 ਮਾਣ ਦਾ ਵਾਲਾ ਨਹੀਂ। 35 ਮਾਣ ਵਾਲਾ? 35 ਮਾਣ ਵਾਲਾ। ਕਿਹੜੇ ਬੱਚਾ ਉਹ 35 ਮਾਣ ਦੇ ਨੇ? ਆ ਖੜਾ ਜੀ ਇਹ 35 ਮਾਣ। ਮਾਸ਼ਾਅੱਲਾ ਜੀ ਚੈੱਕ ਕਰੋ ਜੀ ਸਕਰੀਨ ਦੇ ਵਿੱਚ ਆ ਨਹੀਂ ਰਿਹਾ ਜੀ। ਮਾਸ਼ਾਅੱਲਾ ਤਸੱਲੀ ਕਰੋ। अच्छा लोगों ने ਤੁਸੀਂ ਯਾਨੀ ਕਿ ਕੁਰਬਾਨੀ ਵਾਲੇ ਬਿਜ਼ਨਸ ਕਰਦੇ ਜੇ? ਨਹੀਂ ਆਪ ਸਾਰਾ ਸਾਲ ਖਰੀਦ ਸੇਲ ਕਰਦੇ ਜੇ? ਯਾਨੀ ਖਰੀਦੋ ਫਰੋਖਤੀ ਕਰਦੇ ਜੇ ਜੀ। ਇੱਕ ਬੱਚੇ ਮੋੜ ਤੁਸੀਂ ਕਿੰਨਾ ਕੋਈ ਕਮਾ ਲੈਂਦੇ? ਮਾਸ਼ਾਅੱਲਾ ਮੇਰੀ ਫੈਮਿਲੀ ਤੱਕ ਮੈਸੇਜ ਦਿਓ ਕਿਉਂਕਿ ਤੁਹਾਡਾ ਤੇ ਵਪਾਰ ਦਾ ਕੰਮ ਇੱਕ ਮਿਸਾਲ ਹੈ ਜੀ। ਤੇ ਤੁਸੀਂ ਇੱਕ ਬੱਚੇ ਮੋੜ ਕਿੰਨਾ ਐੜੀਏ ਦੇ ਮੁਤਾਬਕ ਕਮਾ ਸਕਦੇ ਜੇ? ਅਸੀਂ ਸਾਲ ਜੇ ਸੰਭੀਏ ਤਾਂ ਸਿਰਫ ਰੁਪਿਆ ਕੋਈ 2-4 ਲੱਖ ਰੁਪਿਆ ਕਮਾ ਲਈਦਾ। 2 ਲੱਖ ਇੱਕ ਬੱਚੇ ਮੋੜ? ਲੱਖ ਹਾਂਜੀ ਹਾਂਜੀ। ਜੇ ਅਗਰ ਅਸੀਂ 1-2 ਮਹੀਨੇ ਸੰਭੀਏ ਜੀ ਫੇਰ ਕੋਈ 1,50,000 ਕਮਾ ਲਈਦਾ ਜੀ। 1,50,000 1-2 ਮਹੀਨੇ ਕਾ ਸੰਭੀਏ ਦੇ ਤੇ 50-50 ਤੁਹਾਡੇ ਇੱਕ ਟਾਈਮ ਕਿੰਨਾ ਬੱਚੇ ਵਿਕ ਜਾਂਦੇ ਨੇ? ਮਿਸਾਲ ਤੌਰ 1 ਸਾਲ ਦੇ ਵਿੱਚ ਵਿਕ ਜਾਂਦੇ 50-50 ਹੀ 1 ਸਾਲ ਦੇ ਵਿੱਚ ਜੀ। ਮਾਸ਼ਾਅੱਲਾ ਜੀ ਬੜੀ ਹਿੰਮਤ ਹੈ। ਮੈਂ ਸਲੂਟ ਪੇਸ਼ ਕਰਨਾ ਇਸ ਭਾਈ ਨੂੰ ਜਿਹੜਾ 1 ਸਾਲ ਦੇ ਵਿੱਚ ਸਾਰੇ ਜਾਨਵਰ ਤਿਆਰ ਕਰਕੇ ਸੇਵ ਕਰ ਲੈਂਦੇ ਨੇ। ਅੱਛਾ ਤੁਸੀਂ ਇਹ ਮੰਡੀਆਂ ਤੋਂ ਪਰਚੇਸ ਕਰਦੇ ਜਾਂ ਬਹੁਤ ਦਿਹਾਤਾਂ ਦੇ ਪਿੰਡਾਂ ਥਾਵਾਂ ਚੋਂ ਕਿੱਥੋਂ ਇਹ ਖਰੀਦਦੇ ਦੇ? ਪੂਰੇ ਪੰਜਾਬ 'ਚ ਖਰੀਦਦੇ ਦੇ ਜਿੱਥੋਂ ਮਿਲ ਜਾਂ ਪੂਰੇ ਪੰਜਾਬ 'ਚ ਵੀ ਐਸੇ ਵੀ ਮੰਡੀਆਂ 'ਚੋਂ ਲੱਭ ਜਾਂਦੇ ਨੇ ਜੀ ਪਿੰਡਾਂ 'ਚੋਂ ਲੱਭ ਲੈਂਦੇ ਜੀ। ਕਿਹੜੀ ਕਿਹੜੀ ਨਸਲ ਦੇ ਪਰਚੇਸ ਕਰਦੇ ਜੀ? ਅਸੀਂ ਸਾਈਵਾਲ ਅੱਛਾ ਦੇਸੀ ਬ੍ਰਾਹਮਣ ਫਰੀਜ਼ੀਅਨ ਕ੍ਰਾਸ ਵਲੈਤੀ ਜਿਹੜੇ ਹੁੰਦੇ ਨੇ। ਆਪਣੇ ਇਸ ਟਾਈਮ ਫਾਰਮ ਦੇ ਕਿਹੜੀ ਨਸਲ ਮੌਜੂਦ ਖੜੀ ਹੈ? ਆਪਣੇ ਕੋਲ ਜੀ ਬ੍ਰਾਹਮਣ ਵੀ ਖਲੋਤੇ ਨੇ ਫਰੀਜ਼ੀਅਨ ਵੀ ਖਲੋਤੇ ਨੇ ਸਾਈਵਾਲ ਵੀ ਖਲੋਤੇ ਨੇ। ਜਿਵੇਂ ਆਦ ਹੋ ਗਿਆ ਫਰੀਜ਼ੀਅਨ ਜੀ ਆ ਨਸਲ ਮੈਂ ਦੱਸਦੀ ਪਈ ਜੀ ਜੀ। ਬ੍ਰਾਹਮਣ ਦਾ ਕਿਹੜਾ ਹੈ? ਉਹ ਸਾਹਮਣੇ ਖਲੋਤਾ ਪਾਲੇ ਸੀ। ਚੈੱਕ ਕਰਾਉਣਾ ਚਾਹਣਾ ਜੀ ਭਾਈਜਾਨ ਮੈਂ ਆਪਣੀ ਫੈਮਿਲੀ ਨੂੰ ਇਹ ਬ੍ਰਾਹਮਣ ਦੇ ਬੱਚੇ ਸਾਹਮਣੇ ਉਹ ਖੜਾ ਜੀ ਤਕਰੀਬਨ ਕਿੰਨੇ ਵਜ਼ਨ weight 'ਚ ਹੋਏਗਾ? ਇਹ ਮਾਸ਼ਾਅੱਲਾ ਹੋਏਗਾ ਜੀ 40-45 ਮਾਨ। 40 ਤੋਂ 45 ਮਾਨ ਹੈ ਬੱਚਾ। ਜ਼ਿਲ੍ਹਾ ਸਾਈਵਾਲ ਸਭ ਤੋਂ ਵੱਡਾ ਬੱਚਾ ਮਾਸ਼ਾਅੱਲਾ ਜੀ। ਚੈੱਕ ਕਰੋ ਬਾਹਰ ਲਿਓ ਜੀ। ਮਾਸ਼ਾਅੱਲਾ ਜੀ ਸ਼ੌਕ ਦੇ ਨਜ਼ਾਰੇ ਤੁਹਾਨੂੰ ਕਰਾਣੇ ਆ ਜੀ। ਮਾਸ਼ਾਅੱਲਾ ਭਾਈ ਦਾ ਨੰਬਰ ਵੀ ਲਵਾਂਗੇ। ਅਗਰ ਕੋਈ ਦੋਸਤ ਹਜ਼ਰਤ ਇਹਨਾਂ ਨੂੰ ਖਰੀਦਣਾ ਵੀ ਚਾਹੁੰਦਾ ਹੈ ਤੇ ਡਾਇਰੈਕਟ ਰਾਬਤਾ ਕਰੋ। AG ਅਜ਼ਰ ਦਾ ਕੋਈ ਕਿਰਦਾਰ ਨਹੀਂ ਹੋਏਗਾ। ਮਾਸ਼ਾਅੱਲਾ ਜੀ ਕਰ ਲਓ ਜੀ ਸ਼ੌਕ ਦੇ ਨਜ਼ਾਰੇ। ਆ ਗਿਆ ਤੇ ਛਾ ਗਿਆ ਸਾਡਾ ਵੀਰ ਸੋਹਣਾ। ਮਾਸ਼ਾਅੱਲਾ ਤਸੱਲੀਆਂ ਕਰੋ ਜੀ। ਮਾਸ਼ਾਅੱਲਾ ਸੋਹਣਾ ਬ੍ਰਹਮਣ ਬਛੜਾ ਜੀ। ਮਾਸ਼ਾਅੱਲਾ ਜੀ ਆ ਚੈੱਕ ਕਰੋ ਜੀ ਚਾਲ ਡਾਲ ਚੈੱਕ ਕਰੋ ਤਸੱਲੀ ਦੇ ਨਾਲ। ਅੱਛਾ ਜੇ ਛੋਟਾ ਬੱਚਾ ਵਲਾ ਦੇ ਕਦੇ ਪਾਲਿਆ ਜੇ? ਬੱਚੇ ਲੈ ਕੇ ਸੰਭੀਦਾ ਜੀ। ਬੱਚੇ ਲੈ ਸੰਭ ਤਕਰੀਬਨ ਕਿੰਨੀ ਦੇਰ ਤਿਆਰ ਕਰਦੇ ਜੇ? ਅਸੀਂ 3 ਸਾਲ ਜੀ।
तीन साल तैयार कर दे। एक छोटा बच्चा जिस तुम कहने पे बच्चे ला सामने वो किन्ने का मिलता किन्ने साल का होंगे वो लगा जिनसा जी। हाँ जी माशाल्लाह जी चेक करो जी क्या बात है जी हुसन दा बादशाह क्या बात है माशाल्लाह 40 तो 45 मन बच्चा जी माशाल्लाह सलियां करो जी इत्थे करो क्या बात माशाल्लाह ये वखरी वखरी नजू हुंदी मिसाल तौर ते एक आईडिया दे दो असीं इन्ने दा खरीद लैने माशाल्लाह फिर 3 साल तैयार है 8 10 लाख रुपए दा बच्चा लईदा जी 8 10 लाख ओ किन्नी देर दा हुंदा है ओ महीने दा कोई 2 महीने दा कोई 6 10 10 15 दिनां दा हुंदा ओ अच्छा 8 10 लाख ओ बच्चा जेड़ा ओ तुहानूं महीने दी उम्र दा हुंदा है हां जी लोग कहंदे सब झूठ है लेकिन मैं तुहाडे कोल गल आड़े सामने खलोता जी ये छोटा बच्चा लग पाले हजे बच्चा लग पाले ये किन्नी देर दा हो गया ये 3 साल दा हो गया 3 साल दा दोंदा चौगा है मुंह छिगा हो गया जी चौगा इनी हुण तुसीं डिमांड की कर रहे जी इनी पैसे 60 लाख रुपया 60 लाख रुपया माशाल्लाह जी आ चेक करो जी 60 लाख वाला बच्चा जी माशाल्लाह इस फार्म दे मौजूद है जी इस तो घट रेट वाला केड़ा है इस तो घट रेट वाले ओ खलोते ने फ्रीज माशाल्लाह जी आ चेक करो जी माशाल्लाह तसल्ली करो अच्छा इन बन दो जी मैं उसके बाद बरा को सवाल होर करांगा माशाल्लाह जी तसल्लियां करो शौक दे नजारे पूरे करो इस तरीके दा माल माशाल्लाह मैं पहली दफा इस बड़े बड़े जानवर की वीडियो पहली दफा इतने माणे बच्चों की बना रहा तो माशाल्लाह दिली खुशी हुई है जी तो कराची वाले बरा बड़े बड़े जानवर बड़े शौक के पालते हैं तसल्लियां करो जी तो बरा दे कोल दोबारा इन्हें को जाने और पूछने गल जी जी भाई जान मैं अपने बरा दे कोल पूछना चाहना ये तो हो गया ब्राह्मण का अगला साहिवाल का भी ब्राह्मण है ब्राह्मण हो जी ये भी ब्राह्मण है एक ब्राह्मण है ये सलगर ब्राह्मण अच्छा तो अगला अगला साहिवाल देसी ने अगला साहिवाल देसी जी जी और नुकरे ने हाँ जी अगले नुकरे ने अच्छा मैं हम भरा को पूछना चाहना इन्हों के फीड कि खर्चा आ जाता हर 3 साल का पीरियड है साल का जी 2 लाख रुपया खर्चा साल का 2 लाख खर्चा आता थोड़ा दो यानी 3 साल का 6 लाख रुपये जी तो माशा खर्चा बड़ा तुम कर रहे माशा बड़ी मेहनत कर दे देसी पाई दे जी वैक्सीन भी कर दे वैसे भी इन्होंने सार बीमारी की वैक्सीन पहले करी थी माशाल्लाह जिस तरीके लंबी स्किन का बड़ा मसला बनया हुआ थोड़े जानवर बिल्कुल क्लियर ने अल्लाह का शुक्र है जी माशाल्लाह बड़ी खुशी है जी माशाल्लाह तुसी इस तरह जानवर पाल के फिर तैयार करना सामना बड़े जानवर का ख्याल बड़ा रखना पैंता है जी जिम्मे माशाल्लाह मेन रोड के उत्ते बैठे जी बड़ी खुशी की गल है जी अच्छा दोस्त राज अगर काम करना चाहते तो किस तरीके का काम है ये बहुत अच्छा काम है जी बड़ा जबरदस्त काम है बहुत जबरदस्त काम है अगर कोई बड़ा जानवर का शौक जैसे कि तुसी शौक किया है इस तरीके कोई शौक करे जी तो तुहाडे को खरीद के कर लवे जी ते किन्ने उम्र किन्ने तकरीबन जानवर पावे इस तरीके के बच्चे ने जी 10 पाने चाहिए 15 पाने या 5 पे किन्ने शौक शुरू करे 10 5 पावे जी पलेड़िया लावे जी अच्छा खर्चे दा ते जानवर दा लेके ओदा पता चलेगा कि किस तरह मैं लेना किस तरह मैं बेचना 10 जानवर ले लेवे हाँ जी फिर उस तो बाद उन्हें पता चल जाएगा अगले साल के मैं 10 जानवर पिछले साल सामने मैंने क्या बचत आई है की घाटा पे आ गया हाँ जी बिल्कुल सही गल है ਤੁਸੀਂ ਆਹਰ ਇੰਨੀ ਅਰਸੇ ਦਰਾਸ ਜੋ ਕਾਰੋਬਾਰ ਕਰ ਰਹੇ ਜੀ ਇਹ ਸਾਰੇ ਜਾਨਵਰ ਤੁਸੀਂ ਸੇਲ ਕਿੱਥੇ ਕਰਦੇ ਫਿਰ ਅਸੀਂ ਕਰਾਚੀ ਕਰੀਦੇ ਤੁਸੀਂ ਵਾਰ ਦੀ ਵਾਰ ਕਰਾਚੀ ਸੇਲ ਕਰਦੇ ਜੀ 40 50 ਸਾਲ ਤੋਂ ਤੁਸੀਂ ਕਰਾਚੀ ਸੇਲ ਕਰ ਰਹੇ ਜੀ ਤੇ ਹਰ ਦਫਾ ਮਿਸਾਲ ਸਾਲ ਬਾਅਦ ਜਾਨਵਰ ਵੇਚਣ ਜਾਂਦੇ ਜੀ ਜੀ ਤਾਂ ਕਿੰਨਾ ਕੋਈ ਬਚ ਜਾਂਦਾ ਅਕੈਡੀਅਮ ਦਾ 40 ਬਚਦਾ 50 ਬਚਦਾ 50 ਜਾਨਵਰ ਹੁੰਦੇ ਜੀ ਸਾਰਾ ਸਾਲ ਅਸੀਂ ਲਈਦੇ ਵੀ ਹੈ ਵੇਚੀਦੇ ਵੀ ਹੈ ਉਹਨਾਂ 'ਚ ਮੁਨਾਫਾ ਲਈਦਾ ਇਹਨਾਂ 'ਚ ਰੁਪਈਆ ਕੋਈ 40 50 ਲੱਖ ਕਮਾ ਲਈਦਾ ਇਸ ਸਾਲ 40 ਤੋਂ 50 ਲੱਖ ਜੀ ਮਾਸ਼ਾਅੱਲਾ ਜੀ ਬੜੀ ਖੁਸ਼ੀ ਦੀ ਗੱਲ ਹੈ ਤੇ ਇਨਵੈਸਟਮੈਂਟ ਤਕਰੀਬਨ ਕਿੰਨੀ ਕਰਦੇ ਜੀ ਅਸੀਂ 2.5-3 ਕਰੋੜ ਰੁਪਏ ਇਨਵੈਸਟਮੈਂਟ ਕਰੀ ਦੀ ਹੈ ਉਸ ਤੋਂ ਬਾਅਦ ਸਾਲ ਬਾਅਦ 40 ਤੋਂ 50 ਲੱਖ ਰੁਪਏ ਕਮਾਉਂਦੇ ਜੀ ਜੀ ਕਿੰਨੇ ਬੰਦੇ ਜਿਹੜੇ ਕੰਮ ਕਰ ਰਹੇ ਜੀ ਅਸੀਂ 3 ਭਾਈ ਜਣੇ ਜੀ 3 ਹੀ ਭਾਈ ਜੀ ਜੀ ਮਾਸ਼ਾਅੱਲਾ ਇਸ ਤੋਂ ਇਹਨਾਂ ਦੇ ਬੱਚਾ ਫਾਰਮਿੰਗ ਵਿੱਚ ਲੋਕ ਕਹਿੰਦੇ ਨੇ ਅਸੀਂ ਗੱਡੀਆਂ ਬਣਾਈਆਂ ਅਸੀਂ ਮਿਸਾਲ ਪਲਾਟ ਖਰੀਦੇ ਜੀ ਤੁਸੀਂ ਇਸ ਕੀ ਕੁਝ ਕਮਾਇਆ ਇਸ ਜਾਨਵਰ ਅਸੀਂ ਖੁਦ ਆਪ ਗੱਡੀਆਂ ਵੀ ਲਈਆਂ ਮੈਂ ਪਲਾਟ ਵੀ ਖਰੀਦੇ ਖੁਦ ਦੇ ਵੀ ਆਇਆ ਜੀ ਮਾਸ਼ਾਅੱਲਾ ਜੀ ਬੜੀ ਖੁਸ਼ੀ ਦੀ ਗੱਲ ਹੈ ਜੀ ਆਹਰ ਤੁਹਾਡਾ ਬਿਜ਼ਨਸ ਇਹ ਹੀ ਹੈ ਬਸ ਇਸ ਤੋਂ ਇਲਾਵਾ ਕੋਈ ਹੋਰ ਕੰਮ ਤਾਂ ਨਹੀਂ ਹੈਗਾ ਨਹੀਂ ਹੋਰ ਕੋਈ ਕੰਮ ਨਹੀਂ ਹੋਰ ਗੱਡੀਆਂ ਚੱਲਦੀਆਂ ਨੇ ਸਾਡੀਆਂ ਯਾਨੀ ਕਿ ਪਿਕਅਪ ਹੈ ਦੂਸਰੇ ਸ਼ਾਹਦ ਹੋਰ ਆ GLI ਆ ਉਸ ਤੋਂ ਬਾਅਦ APV ਆ ਇਹਨਾਂ ਤੋਂ ਕਮਾਇਆ ਇਹਨਾਂ ਤੋਂ ਕਮਾਇਆ ਜੀ ਮਾਸ਼ਾਅੱਲਾ ਜੀ ਬੜੀ ਖੁਸ਼ੀ ਹੈ ਜੀ ਮਾਸ਼ਾਅੱਲਾ ਅੱਛਾ ਮੋਬਾਈਲ ਨੰਬਰ ਮੇਰੇ ਬਰਾਦ ਆ ਕੀ ਹੈ 0302-7535-243 ਇਹ ਨੰਬਰ ਚੱਲ ਰਿਹਾ ਹੋਵੇਗਾ WhatsApp ਤੇ ਵੀ WhatsApp ਤੇ ਵੀ ਇਹੀ ਹੈ ਮਾਸ਼ਾਅੱਲਾ ਜੀ WhatsApp ਤੇ ਰਬਤ ਅਗਰ ਕੋਈ ਦੋਸਤ ਰਾਤ ਇਸ ਨਾਲ ਕੋਈ ਜਾਨਵਰ ਖਰੀਦਣਾ ਇੱਥੇ ਵੀ ਚਾਹੁੰਦਾ ਹੈ ਕਰਾਚੀ ਚਾਹੁੰਦਾ ਹੈ ਜਿੱਥੇ ਵੀ ਚਾਹੋ ਇਹਨਾਂ ਨੂੰ ਖਰੀਦ ਸਕਦੇ ਹਰ ਤਰ੍ਹਾਂ ਦੇ ਜਾਨਵਰ ਇਹਨਾਂ ਕੋਲ ਮੌਜੂਦ ਹੈ ਇਵੇਂ ਗੱਲ ਬਾਈ ਜੀ ਸਰ ਮਾਸ਼ਾਅੱਲਾ ਜੀ ਅੱਛਾ ਇਹਨਾਂ ਦਾ ਖਾਸ ਖਿਆਲ ਰੱਖਣ ਵਾਸਤੇ
ਕਿੰਨੇ ਬੰਦੇ ਹੁੰਦੇ ਨੇ ਤੁਹਾਡੇ ਕੰਮ ਸੰਭਾਲਿਆ ਵਾ ਜਿਹੜੇ ਇਹਨਾਂ ਬੱਚਿਆਂ ਨੂੰ ਖਾਸ ਤਰ੍ਹਾਂ ਵੱਡੇ ਜਾਂ ਖਾਸ ਖਾਲ ਕਰਨ ਵਾਸਤੇ ਅਸੀਂ ਤਿੰਨ ਬੰਦੇ ਹੁੰਦੇ ਹਾਂ ਹਰ ਟਾਈਮ ਇਹਨਾਂ ਦੇ ਮੌਜੂਦ ਹਰ ਟਾਈਮ ਸਫਾਈ ਦੀ ਕੀ ਸੂਰਤ ਹਾਲ ਹੁੰਦੀ ਹੈ ਸਫਾਈ ਦੀ ਜੀ ਉਹ ਤਾਂ ਬਾਰਿਸ਼ ਹੋਈ ਨਾ ਤੁਹਾਡੇ ਬਾਰਿਸ਼ ਹੋਈ ਆ ਹੁਣੀ ਬਾਰਿਸ਼ ਹੋ ਗਈ ਮੈਨੂੰ ਪਤਾ ਲੱਗਿਆ ਹੁਣ ਬਾਰਿਸ਼ ਦੇ ਵਿੱਚ ਹੀ ਅਸੀਂ ਆਏ ਹਾਂ ਹਾਂਜੀ ਨਹੀਂ ਬਿਲਕੁਲ ਸਫਾਈ ਹੁੰਦੀ ਹੈ ਜੀ ਅੱਛਾ ਇਸ ਤਰ੍ਹਾਂ ਹੁੰਦੀ ਜਿੱਦਾਂ ਘਰ ਦਾ ਵਿਹੜਾ ਚਮਕਦਾ ਪਿਆ ਹੁੰਦਾ ਮਾਸ਼ਾਅੱਲਾ ਜੀ ਇਹ ਤਾਂ ਬਾਰਿਸ਼ ਦੀ ਵਜ੍ਹਾ ਨਾਲ ਤੁਹਾਡੇ ਕੋਲ ਚਿੱਕੜ ਹੋ ਗਿਆ ਇਹ ਤਾਂ ਮੈਨੂੰ ਪਤਾ ਜੀ ਹਾਂ ਮੈਂ ਵਿਖਾ ਸਕਦਾ ਫੈਮਿਲੀ ਨੂੰ ਉਹ ਪਾਣੀ ਖੜਾ ਜੀ ਉਹ ਦੂਰ ਦਰਾਜ਼ ਤੱਕ ਪਾਣੀ ਖੜਾ ਆਹ ਸੜਕ ਦੇ ਨਾਲ ਪਾਣੀ ਖੜਾ ਹੋਇਆ ਬਾਰਿਸ਼ ਹੋਣੀ ਹੋਈ ਹੈ ਜਿੰਨੀ ਵਜ੍ਹਾ ਤੋਂ ਚਿੱਕੜ ਹੈ ਵਰਨਾ ਇਹ ਜਾਨਵਰ ਖੁਸ਼ਕਰ ਅੱਛਾ ਇਹਨੂੰ ਖਾਸ ਤੌਰ ਅਗਰ ਮੰਡੀਆਂ ਕੋਈ ਦੋਸਤ ਰਾਤ ਪਰਚੇਜ਼ਿੰਗ ਕਰਦਾ ਹੈ ਕਿਹੜੀ ਐਸੀ ਖਾਸ ਚੀਜ਼ ਹੈ ਜਿੰਨੀ ਪਹਿਚਾਣ ਕਰਕੇ ਜਾਨਵਰ ਖਰੀਦ ਸਕਦੇ ਨੇ ਜਾਨਵਰ ਤਾਂ ਜੀ ਦੇਖੀਦਾ ਹੁੰਦਾ ਜਿਸਮ ਦੇਖੀਦਾ ਹੁੰਦਾ ਅੱਛਾ ਵਜੂਦ ਦੇਖਣਾ ਚਾਹੀਦਾ ਕਿ ਜਾਨਵਰ ਪਲਣੇ ਵਾਲਾ ਜਾਂ ਨਹੀਂ ਪਲਣੇ ਵਾਲਾ ਹਾਂਜੀ ਉਸ ਤੋਂ ਬਾਅਦ ਦੰਦ ਦੇਖਣੇ ਚਾਹੀਦੇ ਆ ਹਾਂਜੀ ਮੂੰਹ ਕਿਸ ਤਰ੍ਹਾਂ ਵਾ ਦੋਂਦਾ ਵਾ ਚੌਗਾ ਵਾ ਛਿੱਗਾ ਵਾ ਆਪਣੇ ਇਸ ਏਰੀਏ 'ਚ ਜੀ ਜ਼ਿਲ੍ਹਾ ਸਾਹੀਵਾਲ ਜੀ ਜ਼ਿਲ੍ਹਾ ਉਕਾੜਾ ਜੀ ਇਹ ਤੁਸੀਂ ਜਾਣਦੇ ਜੇ ਅਕਸਰ ਪੰਜਾਬ ਦੇ ਹਰ ਜਗ੍ਹਾ ਤੇ ਬਲਕਿ ਪੰਜਾਬ ਹੀ ਕਰ ਲਓ ਹਾਂਜੀ ਲੋਕ ਮੁਖਤਲਫ ਕੈਟਾਗਰੀ ਨਾਲ ਖਰੀਦਦੇ ਨੇ ਜੀ ਤੇ ਲੋਕ ਇੱਧਰ ਕਿਹੜੀ ਨਸਲ ਨੂੰ ਜ਼ਿਆਦਾ ਤਵੱਜੋ ਦਿੰਦੇ ਨੇ ਅਤੇ ਕਿਹੜੀ ਨਸਲ ਜ਼ਿਆਦਾਤਰ ਪਾਣੀ ਚਾਹੀਦੀ ਜਿਸ ਤਰੀਕੇ ਜਿਹਦੇ 'ਚ ਉਹ ਮੇਰੀ ਫੈਮਿਲੀ ਮੈਂਬਰ ਨੂੰ ਫਾਇਦਾ ਹੋ ਜਾਵੇ ਚਾਹੇ ਪੰਜਾਬ ਹੈ ਚਾਹੇ ਸਿੰਧ ਹੈ ਚਾਹੇ ਖੈਬਰ ਪਖਤੂਨਖਾ ਹੈ ਚਾਹੇ ਬਲੋਚਿਸਤਾਨ ਹੈ ਭਾਈ ਸਾਰ ਤਰ੍ਹਾਂ ਦਾ ਜਾਨਵਰ ਹੋਣਾ ਚਾਹੀਦਾ ਕਿ ਜਿਹੜਾ ਗਾਹ ਗਾਵੇ ਜਾ ਨਾ ਸਕੇ ਫਰੀਜ਼ਨ ਵੀ ਹੋਣੇ ਚਾਹੀਦੇ ਆ ਵਲੈਤੀ ਵੀ ਹੋਣੇ ਚਾਹੀਦੇ ਆ ਸਾਹੀਵਾਲ ਦੇ ਵੀ ਹੋਣੇ ਚਾਹੀਦੇ ਦੇਸੀ ਵੀ ਹੋਣੇ ਚਾਹੀਦੇ ਆ ਅੱਛਾ ਚੁਲਸਤਾਨੀ ਵੀ ਹੋਣੇ ਚਾਹੀਦੇ ਮਾਸ਼ਾਅੱਲਾ ਹਰ ਤਰ੍ਹਾਂ ਦਾ ਜਾਨਵਰ ਹੋਣਾ ਚਾਹੀਦਾ ਬ੍ਰਾਹਮਣ ਵੀ ਹੋਣੇ ਚਾਹੀਦੇ ਹਰ ਬੰਦੇ ਦਾ ਆਪਦਾ ਆਪਦਾ ਸ਼ੌਕ ਹੁੰਦਾ ਜਿਹੜਾ ਕੋਈ ਆਵੇ ਉਹ ਜਾ ਨਾ ਸਕੇ ਜਿਹੜਾ ਆਵੇ ਉਹ ਜਾ ਨਾ ਸਕੇ ਮਾਸ਼ਾਅੱਲਾ ਜੀ ਬੜੀ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ ਜੀ ਬਹੁਤ ਮਿਹਰਬਾਨੀ ਤੁਸੀਂ ਕੀਮਤੀ ਟਾਈਮ ਦਿੱਤਾ ਜੀ ਡੇਲੀ ਦਾ ਖਰਚਾ ਕਿੰਨਾ ਆ ਰਿਹਾ ਪਰ ਡੇਲੀ ਦਾ ਨਹੀਂ ਸਾਡਾ ਸਾਲ ਦਾ ਖਰਚਾ ਸਾਲ ਦਾ ਖਰਚਾ 2 ਲੱਖ ਤੇ ਮਾਸ਼ਾਅੱਲਾ ਬੜੀ ਮਿਹਰਬਾਨੀ ਅੱਲਾਹ ਆਪਕੇ ਕਾਰੋਬਾਰ ਮੇ ਰਿਜ਼ਕ ਮੇ ਬਰਕਤਿਆਂ ਦਾ ਫਰਮਾਏ ਮਾਸ਼ਾਅੱਲਾ ਐਸਾ ਹੋਤਾ ਹੈ ਸ਼ੌਕ ਮੇਰੇ ਫੈਮਿਲੀ ਮੈਂਬਰ ਅਕਸਰ ਔਕਾਤ ਆਪਣੇ ਦੇਖਾ ਹੋਗਾ ਮੈਂ ਜ਼ਿਆਦਾਤਰ ਕੋਸ਼ਿਸ਼ ਕਰਦਾ ਹਾਂ ਅੱਛੀ ਸੇ ਅੱਛੀ ਆਪ ਤੱਕ ਇਨਫਾਰਮੇਸ਼ਨ ਲੈ ਕੇ ਆਉਂ ਲੇਕਿਨ ਬਾਈ ਨੇ ਪਹਿਲੀ ਦਫਾ ਇੰਟਰਵਿਊ ਦਿੱਤਾ ਉਸਕਾ ਬਹੁਤ ਮੈਂ ਮਸ਼ਕੂਰ ਹਾਂ ਲੇਕਿਨ ਉਸਕੇ ਬਾਵਜੂਦ ਉਹਨੇ ਫਿਰ ਵੀ ਸਭ ਕੁਝ ਬਤਾਇਆ ਜਿੰਨਾ ਉਸਕੇ ਪਾਸ ਇਲਮ ਥਾ ਤੋ ਦੁਆ ਮੈਂ ਯਾਦ ਰੱਖੇਗਾ ਨੈਕਸਟ ਵੀਡੀਓ ਤੱਕ ਇੰਤਜ਼ਾਰ ਕੀਜੀਏਗਾ ਤੋ ਇਜਾਜ਼ਤ ਦੀਜੀਏ ਆਪਣੇ ਬਾਈ ਇਹ ਜੀ ਦਿਖਾਂਗੋ ਅਸਲਾਮੁ ਅਲੈਕੁਮ ਵਰਹਮਤੁਲਲਾਹਿ ਵਬਰਕਾਤੁਹ।